ਜਿਵੇਂ ਰੈਡ FM ਦੀ ਐਗਜ਼ਾਮਪਲ ਲਾ ਦਿੰਦੇ ਹੈਗੇ ਆ ਜੇ ਰੈਡ FM ਦਾ ਕੰਟੈਂਟ ਫੇਸਬੁੱਕ ਤੇ ਜਾਂ ਗੂਗਲ ਤੇ ਸ਼ੇਅਰ ਕੀਤਾ ਜਾਂਦਾ ਹੈਗਾ ਆ ਭਾਵੇਂ ਯੂਜ਼ਰ ਸ਼ੇਅਰ ਕਰ ਰਿਹਾ ਹੈਗਾ ਦੈਨ ਦ ਕੰਪਨੀ ਹੈਜ਼ ਟੂ ਪੇ ਕਿਉਂਕਿ ਕੈਨੇਡਾ ਕੋਈ ਬਹੁਤ ਵੱਡੀ ਮਾਰਕੀਟ ਵੀ ਨਹੀਂ ਹੈ ਜੇ ਗਲੋਬਲੀ ਦੇਖੀਏ ਤਾਂ ਉਹਦੇ 'ਚ ਜੇ ਉਹ ਕੈਨੇਡਾ 'ਚ ਝੁਕ ਜਾਂਦੇ ਨੇ ਤਾਂ ਉਹਨਾਂ ਲਈ ਸਾਰੀ ਦੁਨੀਆ 'ਚ ਮੁਸੀਬਤ ਖੜੀ ਹੋ ਜਾਏਗੀ ਫਿਰ ਬਾਕੀ ਸਾਰੇ ਕੰਟਰੀਜ਼ ਨੇ ਕਹਿਣਾ ਕਿ ਇਸ ਤਰ੍ਹਾਂ ਦਾ ਸਾਡੇ ਵੀ ਕਰੋ ਇਸ ਕਰਕੇ ਹੋ ਸਕਦਾ ਹੈ ਵੀ ਇਹ ਜਿਹੜੀ ਪਾਵਰ ਜਿਹੜਾ ਯੁੱਧ ਹੈ ਕੈਨੇਡਾ 'ਚ ਜਿਹੜਾ ਛੇੜ ਲਿਆ ਆਪਾਂ ਨੇ ਕੈਨੇਡਾ ਕੋਈ ਤੁਹਾਡੀ ਵੱਡੀ ਮਾਰਕੀਟ ਨਹੀਂ ਹੈ ਵੀ ਹੋ ਸਕਦਾ ਉਹ ਜਿਹੜੀਆਂ ਬਿਗ ਕਾਰਪੋਰੇਸ਼ਨ ਨੇ ਇਕੱਲਾ ਕੈਨੇਡਾ ਕਰਕੇ ਆਪਣੇ ਪੂਰੀ ਗਲੋਬਲ ਮਾਰਕੀਟ ਨੂੰ ਖਤਰੇ 'ਚ ਨਾ ਪਾਉਣ ਮੰਨ ਲਿਆ ਕਿ ਇਹ ਤਾਂ ਚਲੋ ਉਹਨਾਂ ਨੇ ਫੈਸਲਾ ਲੈ ਲਿਆ ਕਿ ਉਹਨਾਂ ਨੇ ਆਲਰੇਡੀ ਕੈਨੇਡੀਅਨ ਕੰਟੈਂਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਬਲੌਕ ਕਰਨਾ ਸ਼ੁਰੂ ਕਰ ਦਿੱਤਾ ਮੰਨ ਲਿਆ ਉਹਨਾਂ ਵੱਲੋਂ ਕੁਝ ਨਹੀਂ ਹੁੰਦਾ ਗਵਰਨਮੈਂਟ ਦਾ ਕੀ ਪਲਾਨ ਸੀ ਵੀ ਕਿਵੇਂ ਇੰਪਲੀਮੈਂਟ ਹੋਣਾ ਸੀ ਕਿ ਕੋਈ ਕੰਪਲੇਂਟ ਬੇਸਡ ਹੋਣਾ ਸੀ ਜਾਂ ਕਿ ਉਹਨਾਂ ਵਾਸਤੇ ਇਹ ਮੈਂਡੇਟੋਰੀ ਹੋ ਜਾਣਾ ਕਿਵੇਂ ਕੰਮ ਕਰਨਾ ਸੀ ਗੁੱਡ ਮਾਰਨਿੰਗ ਟੋਰਾਂਟੋ ਤੁਸੀਂ ਸੁਣ ਰਹੇ ਹੋ ਜੀ ਅਤੇ ਹੁਣ ਅਸੀਂ ਗੱਲਬਾਤ ਕਰਾਂਗੇ ਸਾਡੇ ਇੱਕ ਹੋਰ ਬੜਾ ਮੁੱਦਾ ਹੈ ਜੋ ਡਿਸਕਸ ਹੋ ਰਿਹਾ ਜਿਹੜਾ ਫੈਡਰਲ ਗੌਰਮੈਂਟ ਵੱਲੋਂ ਔਨਲਾਈਨ ਨਿਊਜ਼ ਐਕਟ ਬਿੱਲ ਪੇਸ਼ ਕੀਤਾ ਗਿਆ ਜਿਹਦੇ ਰਾਹੀਂ ਜਿਹੜੀਆਂ ਵੱਡੀਆਂ ਟੈਕਨੋਲੋਜੀ ਕੰਪਨੀ ਨੇ ਜਿਵੇਂ ਫੇਸਬੁੱਕ ਹੈ ਜਾਂ ਗੂਗਲ ਹੈ ਇਹਨਾਂ ਬਾਰੇ ਕੁਝ ਰੈਗੂਲੇਸ਼ਨਸ ਨੇ ਕਿ ਜਦੋਂ ਇਹ ਕੈਨੇਡੀਅਨ ਨਿਊਜ਼ ਕੰਟੈਂਟ ਯੂਜ਼ ਕਰਦੀਆਂ ਨੇ ਅਤੇ ਇਹਦੇ ਬਾਰੇ ਇਹਨਾਂ ਨੂੰ ਕੈਨੇਡੀਅਨ ਮੀਡੀਆ ਆਰਗੇਨਾਈਜੇਸ਼ਨ ਨਾਲ ਕੋਈ ਅਗਰੀਮੈਂਟ ਕਰਨੇ ਚਾਹੀਦੇ ਨੇ ਉਹਨਾਂ ਨੂੰ ਪੇ ਕਰਨਾ ਚਾਹੀਦਾ ਉਹਨਾਂ ਦਾ ਫ੍ਰੀ ਕੰਟੈਂਟ ਨਹੀਂ ਯੂਜ਼ ਕਰਨਾ ਚਾਹੀਦਾ ਇਸ ਕਿਸਮ ਦੇ ਕੰਸਰਨ ਨੇ ਜਿਹੜੇ ਕੰਸਰਨ ਇੱਥੋਂ ਪੈਦਾ ਹੋਏ ਸੀ ਕਿ ਜਿਹੜਾ ਟਰਡੀਸ਼ਨਲ ਨਿਊਜ਼ ਮੀਡੀਆ ਉਹ ਸਫਰ ਕਰ ਰਿਹਾ ਉਹਦੇ 'ਚ ਉਹਨਾਂ ਦਾ ਰੈਵਨਿਊ ਘਟਿਆ ਉਹ ਬਹੁਤ ਸਾਰੇ ਉਹਨਾਂ ਨੂੰ ਆਫਿਸਿਸ ਬੰਦ ਕਰਨੇ ਪਏ ਨੇ ਅਤੇ ਉਹਦੇ ਲਈ ਸਮਝਿਆ ਜਾ ਰਿਹਾ ਕਿ ਜਿਹੜਾ ਇਹ ਨਵਾਂ ਔਨਲਾਈਨ ਵੱਡੀਆਂ ਕੰਪਨੀਜ਼ ਨੇ ਇਹਨਾਂ ਦੀ ਪ੍ਰੈਜ਼ੈਂਸ ਕਰਕੇ ਇਹ ਅਸਰ ਪੈ ਰਿਹਾ ਸੋ ਇਹਨਾਂ ਕੰਸਰਨ ਨੂੰ ਮੁੱਖ ਰੱਖਦੇ ਹੋਏ ਕਿਹਾ ਗਿਆ ਕਿ ਇਹ ਬਿੱਲ ਇੰਟਰੋਡਿਊਸ ਕੀਤਾ ਗਿਆ ਪਰ ਇਸ ਦਾ ਜੋ ਰਿਐਕਸ਼ਨ ਹੋਇਆ ਉਹਦੇ 'ਚ ਫੇਸਬੁੱਕ ਨੇ ਕੁਛ ਆਪਣੇ ਐਲਗੋਰਿਦਮ ਚੇਂਜ ਕੀਤੀ ਉਹਨਾਂ ਨੇ ਕੈਨੇਡੀਅਨ ਨਿਊਜ਼ ਨੂੰ ਬਲੌਕ ਕੀਤਾ ਇਸੇ ਤਰ੍ਹਾਂ ਗੂਗਲ ਵੱਲੋਂ ਜਿਹੜੇ ਨਿਊਜ਼ ਲਿੰਕ ਨੇ ਉਹਨਾਂ ਬਾਰੇ ਕੁਛ ਫੈਸਲੇ ਲਏ ਗਏ ਨੇ ਸੋ ਇਹ ਸਾਰੀ ਜਿਹੜੀ ਡਿਬੇਟ ਹੈ ਇਹਦੇ 'ਚ ਇੱਕ ਜਿਹੜੇ ਆਮ ਕਾਮਨ ਸਵਾਲ ਅਸੀਂ ਸੁਣਦੇ ਹਾਂ ਬਹੁਤ ਸਾਰੇ ਦੋਸਤ ਪੁੱਛਦੇ ਨੇ ਕਿ ਅਸਲ 'ਚ ਹੈ ਕੀ ਇਹਦੇ 'ਚ ਪ੍ਰਪੋਜ਼ ਕੀਤਾ ਗਿਆ ਕਿ ਇਹਦੇ ਬਾਰੇ ਕੋਈ ਬਹੁਤ ਜ਼ਿਆਦਾ ਅਵੇਅਰਨੈਸ ਆਮ ਲੋਕਾਂ ਨੂੰ ਨਹੀਂ ਹੈ ਈਵਨ ਜਿਹੜੇ ਲੋਕ ਨਿਊਜ਼ ਮੀਡੀਆ 'ਚ ਨੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਨਹੀਂ ਪਤਾ ਕਿ ਇਹਦੇ 'ਚ ਅਸਲ 'ਚ ਕੀ ਚੇਂਜਸ ਕੀਤੀਆਂ ਗਈਆਂ ਨੇ ਪ੍ਰਪੋਜ਼ ਕੀਤੀਆਂ ਗਈਆਂ ਨੇ ਅਤੇ ਇਹਦੇ ਪਿੱਛੇ ਕੀ ਸੋਚ ਕੰਮ ਕਰ ਰਹੀ ਹੈ ਸੋ ਅੱਜ ਅਸੀਂ ਇਹਦੇ ਬਾਰੇ ਗੱਲਬਾਤ ਕਰਾਂਗੇ ਅਤੇ ਅਸੀਂ ਬੇਨਤੀ ਕੀਤੀ ਹੈ ਬਰੈਂਪਟਨ ਨਾਰਥ ਤੋਂ MP ਰੂਬੀ ਸਹੋਤਾ ਉਹ ਸਾਡੇ ਨਾਲ ਸਟੂਡੀਓ 'ਚ ਨੇ ਗੁੱਡ ਮਾਰਨਿੰਗ ਜੀ ਗੁੱਡ ਮਾਰਨਿੰਗ ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਹਾਂ ਕਿ ਅਸਲ 'ਚ ਇਹ ਜਿਹੜਾ ਔਨਲਾਈਨ ਨਿਊਜ਼ ਐਕਟ ਹੈ ਇਹਦੀ ਬੈਕਗਰਾਊਂਡ ਕੀ ਹੈ ਕਿੱਥੋਂ ਇਹ ਆਈਡੀਆ ਆਇਆ ਵੈਲ ਜੋ ਤੁਸੀਂ ਹੀ ਹੁਣੀ ਜ਼ਿਕਰ ਕੀਤਾ ਹੈਗਾ ਆ 2008 ਤੋਂ ਲੈ ਕੇ ਅਸੀਂ ਕਾਫੀ ਟਰੈਂਡ ਦੇਖ ਰਹੇ ਹੈਗੇ ਆ ਵੀ ਨਿਊਜ਼ ਏਜੰਸੀਜ਼ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਜੋ ਐਡ ਰੈਵਨਿਊ ਮਿਲਦਾ ਹੁੰਦਾ ਸੀਗਾ ਇੱਕ ਟਾਈਮ 'ਤੇ ਉਹ ਐਡ ਰੈਵਨਿਊ ਵੀ ਘੱਟ ਰਿਹਾ ਹੈਗਾ ਆ ਬਿਕਾਜ਼ ਸੋ ਮਚ ਆਫ ਦੇਅਰ ਨਿਊਜ਼ ਕੰਟੈਂਟ ਇਜ਼ ਸ਼ੇਅਰਡ ਔਨਲਾਈਨ ਅਤੇ ਉਹ ਫਾਇਦਾ ਐਡ ਰੈਵਨਿਊ ਦਾ ਵੱਡੀਆਂ ਪਲੈਟਫਾਰਮਸ ਨੂੰ ਹੋ ਰਿਹਾ ਹੈਗਾ ਆ this isn't all of a sudden proposal ਜਿਹੜਾ out of thin air ਆਇਆ ਹੈਗਾ ਪਿਛਲੇ ਕੰਜ਼ਰਵੇਟਿਵ ਪਲੈਟਫਾਰਮ ਦੇ ਵਿੱਚ ਵੀ ਪਿਛਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਵੀ ਦਾਅਵਾ ਕੀਤਾ ਸੀ ਵੀ ਉਹ ਇਸ ਤਰ੍ਹਾਂ ਦਾ ਬਿੱਲ ਲੈ ਕੇ ਆਉਣਗੇ ਜਿਹਦੇ ਵਿੱਚ ਪਲੈਟਫਾਰਮਸ ਨੂੰ ਆਪਦਾ ਫੇਅਰ ਸ਼ੇਅਰ ਪੇ ਕਰਨਾ ਪਊਗਾ ਨਿਊਜ਼ ਮੀਡੀਆ ਨੂੰ also Australia has passed a similar bill France, Germany, UK, USA they're all in the works of creating legislation so ਜਿਹੜੀ ਤੁਸੀਂ I think opposition ਸੁਣ ਰਹੇ ਹੈਗੇ ਹੋ from the giants, the tech giants like Google and Meta that own Facebook and Instagram ਉਹ mainly feeling ਹੈ ਕਿਉਂਕਿ ਇਹ legislation ਹਜੇ implement ਪੂਰੀ ਨਹੀਂ ਹੋਈ ਹੈਗੀ we are still going to work with them in creating the regulations for this legislation but ਇਸ ਤਰ੍ਹਾਂ ਹੀ ਉਹਨਾਂ ਨੇ ਅਪੋਜ਼ ਆਸਟ੍ਰੇਲੀਆ ਦੇ ਵਿੱਚ ਵੀ ਕੀਤਾ ਸੀ ਇਸ ਤਰ੍ਹਾਂ ਹੀ ਥ੍ਰੈਟਨ ਕੀਤਾ ਗਿਆ ਸੀਗਾ ਆਸਟ੍ਰੇਲੀਅਨਸ ਨੂੰ ਵੀ ਜੇ ਉਹ ਲੈਜਿਸਲੇਸ਼ਨ ਨਹੀਂ ਵਾਪਸ ਲੈਂਦੇ ਹੈਗੇ ਦੈਨ ਉਹਨਾਂ ਦੀ ਨਿਊਜ਼ ਨਹੀਂ ਉਹ ਸ਼ੇਅਰ ਕਰਨਗੇ ਉਹਨਾਂ ਦਾ ਕੰਟੈਂਟ ਨਹੀਂ ਸ਼ੇਅਰ ਕਰਨਗੇ ਆਪਦੇ ਪਲੈਟਫਾਰਮਸ 'ਤੇ ਐਂਡ ਸੋ ਵੀਰ ਸੀਇੰਗ ਸਮਥਿੰਗ ਸਿਮਿਲਰ ਹੀਅਰ ਆਫਟਰ ਦੈਟ ਆਸਟ੍ਰੇਲੀਆ ਦੇ ਵਿੱਚ ਵੀ ਹੁਣ regulation is very similar to Australia, just a minor difference which we can talk about but Google and Facebook is sharing the news on their resources on their platforms
एक होर खास गल हैगी है, just like Red FM and many other news agencies across the country, they've been advocating for something like this for a long time now, because they are feeling that, they're under threat, and it's hard to keep free journalistic press alive. And ਜੋ ਜਰਨਲਿਸਟ ਹੈਗੇ ਨੇ ਉਹਨਾਂ ਦੀ ਪੇ ਤਨਖਾਹ ਆਪਾਂ ਹੁਣ ਦੇਖਿਆ ਹੀ ਹੈਗਾ ਬੈਲ ਮੀਡੀਆ ਦੇ ਵਿੱਚ ਹਜ਼ਾਰਾਂ ਦੇ ਵਿੱਚ, ਜਦੋਂ ਵੱਡੀਆਂ ਕੰਪਨੀਜ਼ ਬਾਈ ਓਵਰ ਕਰਦੀਆਂ ਹੈਗੀਆਂ ਨੇ ਛੋਟੇ ਮੀਡੀਆ ਹਾਊਸਿਸ ਨੂੰ, then ਉਹਦਾ ਰਿਜ਼ਲਟ ਹੁੰਦਾ ਹੈਗਾ ਆ that we are seeing a lot of layoffs and cuts. And I'm not saying that, in a free market ਵੀ ਇਸ ਤਰ੍ਹਾਂ industry ਨੂੰ evolve ਹੋਣਾ ਚਾਹੀਦਾ ਹੈਗਾ ਆ, and ਨਾਲ they should make sure that they're using best practices to survive in this market. But we also want to make sure that there is free press in the coming days, ਕਿਉਂਕਿ ਇੱਕ ਡੈਮੋਕ੍ਰੇਸੀ ਨੂੰ ਬਹੁਤ ਵੱਡਾ ਥ੍ਰੈਟ ਹੈਗਾ ਆ ਜੇ ਫ੍ਰੀ ਪ੍ਰੈਸ ਹੀ ਉਸ ਕੰਟਰੀ ਦੇ ਵਿੱਚੋਂ ਰਿਮੂਵ ਕੀਤੀ ਜਾਵੇ. And I know that we're sitting at a time right now we're talking about that, but I think ਅਸੀਂ ਇੱਕ good place ਤੇ ਆ ਜਾਵਾਂਗੇ eventually. Google ਦੇ ਨਾਲ negotiations ਚੱਲ ਰਹੀਆਂ ਨੇ, ਗੱਲਬਾਤ ਚੱਲ ਰਹੀ ਹੈਗੀ ਆ. They want to be involved in the process of the regulatory framework. And ਜੋ ਤੁਸੀਂ changes ਦੀ ਗੱਲ ਕੀਤੀ ਹੈਗੀ ਆ, ਹਜੇ ਤੱਕ ਤਾਂ share ho rahi hai news, so hopefully nobody feels after today's segment be jo John are online ਉਹ ਹਜੇ ਵੀ ਨਿਊਜ਼ ਕੈਨੇਡੀਅਨ ਨਿਊਜ਼ ਦੇਖ ਸਕਦੇ ਹੈਗੇ ਨੇ. ਸੋ ਗੱਲਬਾਤ ਚੱਲ ਰਹੀ ਹੈਗੀ. ਇਹਦੇ 'ਚ ਥੋੜ੍ਹਾ ਜਿਹਾ ਜਿਵੇਂ ਹੋਰ ਇਹਨੂੰ ਡੀਟੇਲ 'ਚ ਸਮਝਣਾ ਚਾਹੁੰਦੇ ਆ ਕਿ ਵੀ ਇਹਦੇ ਨਾਲ ਕੀ ਹੋਏਗਾ, ਕੀ ਮਤਲਬ ਉਹਨਾਂ ਨੂੰ ਫੋਰ ਐਗਜ਼ਾਮਪਲ ਕੋਈ ਵੀ ਕੈਨੇਡੀਅਨ ਮੀਡੀਆ ਆਊਟਲੈਟ ਹੈ ਉਹਦੀਆਂ ਖਬਰਾਂ ਨੇ ਕੀ ਉਹ ਫੇਸਬੁੱਕ 'ਤੇ ਸ਼ੇਅਰ ਨਹੀਂ ਹੋ ਸਕਣਗੀਆਂ, ਜੋ ਬਿੱਲ 'ਚ ਪ੍ਰਪੋਜ਼ ਕੀਤਾ ਗਿਆ ਉਹਦੇ 'ਚ ਕੀ ਕਿਹਾ ਗਿਆ? No, ਬਿੱਲ ਦੇ ਵਿੱਚ ਗੱਲ ਇਸ ਤਰ੍ਹਾਂ ਦੀ ਨਹੀਂ ਕੀਤੀ ਗਈ ਹੈਗੀ ਵੀ ਸ਼ੇਅਰ ਨਹੀਂ ਕਰ ਸਕਦੇ ਹੈਗੇ ਉਹ. ਸ਼ੇਅਰ ਤਾਂ ਬਿਲਕੁਲ ਉਹ ਕਰ ਸਕਦੇ ਹੈਗੇ ਨੇ. We encourage them to share Canadian news on their platforms. ਮਤਲਬ ਬਿਨਾਂ ਕੋਈ ਅਰੇਂਜਮੈਂਟ ਦੇ, ਬਿਨਾਂ ਉਹਨਾਂ ਨੂੰ ਪੇ ਕੀਤਿਆਂ. Look, what we want to see is that news media ਜੋ already ਕਰ ਰਿਹਾ ਹੈਗਾ ਆ, ਸੋ ਇਹ ਵੀ ਕੋਈ ਨਵੀਂ ਗੱਲ ਨਹੀਂ ਹੈਗੀ. already negotiations ਕਾਫੀ ਮੀਡੀਆ ਹਾਊਸਿਸ ਨਾਲ ਚੱਲ ਰਹੀ ਹੈਗੀਆਂ ਨੇ. ਇਸ ਬਿੱਲ ਤੋਂ ਪੇਸ਼ ਹੋਣ ਤੋਂ ਪਹਿਲਾਂ ਵੀ ਚੱਲ ਰਹੀਆਂ ਸੀ ਵੀ ਉਹ ਕਿਸ ਤਰ੍ਹਾਂ ਆਪਦੇ ਸ਼ੇਅਰਸ ਦੇ ਸਕਦੇ ਹੈਗੇ ਆ, how they can pay for news content to be on the platforms. And so the CRTC in this bill will be an independent, arm's length body jo assess karuga je share ਕੀਤੀ ਜਾਂਦੀ ਹੈਗੀ ਆ news, then ਉਹਦਾ cost ਕੀ ਹੋ ਸਕਦਾ ਹੈਗਾ ਆ. So they're not going to be forbidden or banned from sharing Canadian content. They are just being asked to pay to share Canadian content. So framework ਹੋਏਗਾ ਜਿਹਦੇ ਮੁਤਾਬਕ ਇਹਨਾਂ ਕੰਪਨੀਜ਼ ਨੂੰ ਕਿਹਾ ਜਾਏਗਾ ਕਿ ਉਹ ਜੋ ਵੀ ਕੈਨੇਡੀਅਨ ਮੀਡੀਆ ਆਰਗੇਨਾਈਜੇਸ਼ਨ ਦਾ ਕੰਟੈਂਟ ਯੂਜ਼ ਕਰਦੀਆਂ ਉਹਦੇ ਲਈ ਉਹ ਕੋਈ ਉਹਨਾਂ ਨਾਲ ਅਗਰੀਮੈਂਟ ਕਰਨ. ਹਾਂਜੀ, ਦੇਖੋ ਇਹ ਇਸ ਲੈਜਿਸਲੇਸ਼ਨ ਤੋਂ ਐਗਜ਼ੈਂਪਟ ਵੀ ਹੋ ਸਕਦੇ ਹੈਗੇ ਆ ਪਲੈਟਫਾਰਮਸ ਜੇ ਉਹ ਕੋਈ ਸਮਝੌਤਾ ਪਹਿਲਾਂ ਕਰ ਲੈਣ ਨਿਊਜ਼ ਏਜੰਸੀ ਦੇ ਨਾਲ ਵੀ ਉਹ ਕੋਈ ਕੰਟਰੈਕਟ ਕਰ ਲੈਣ ਉਹਨਾਂ ਦੇ ਨਾਲ ਵੀ ਉਹਨਾਂ ਨੂੰ ਕਿੰਨਾ ਸ਼ੇਅਰ ਦਿੱਤਾ ਜਾਏਗਾ ਐਡ ਰੈਵਨਿਊਜ਼ ਦਾ, ਜਾਂ ਜਿਸ ਤਰ੍ਹਾਂ ਵੀ there is no in this legislation there's no specifics as to regulations ਕੀ ਹੋਣਗੀਆਂ ਜਾਂ ਕਿਹੜੀ agreement ਹੋਗੀ. ਇਹ 'ਚ ਕਾਫੀ freedom ਦਿੱਤੀ ਜਾਂਦੀ ਹੈਗੀ ਆ that platform and news agency negotiate ਕਰਕੇ ਆਪਦਾ contract create ਕਰ ਸਕਦੀਆਂ ਹੈਗੀਆਂ ਨੇ. ਜਿਹੜੀਆਂ ਛੋਟੀਆਂ agencies ਨੇ ਉਹ collective bargaining ਦੇ through ਵੀ decide ਕਰ ਸਕਦੀਆਂ ਹੈਗੀਆਂ ਨੇ ਇਸ platforms ਦੇ ਨਾਲ ਵੀ ਉਹਨਾਂ ਦਾ fair share ਕੀ ਹੋ ਸਕਦਾ ਹੈਗਾ ਆ ਉਹਨਾਂ ਦੀ news content, ਉਹਨਾਂ ਦਾ ਜਿਹੜਾ hard work and ਮਿਹਨਤ ਹੈਗੀ ਆ ਜੇ ਉਹ use ਕਰਦੇ ਹੈਗੇ ਆ ਤੇ ਉਹਨਾਂ ਨੂੰ direct and indirect benefits ਹੁੰਦੇ ਆ ਇਸ ਪਲੈਟਫਾਰਮਸ ਨੂੰ. ਠੀਕ ਹੈ, ਨਿਊਜ਼ ਏਜੰਸੀਜ਼ ਨੂੰ ਵੀ ਸ਼ੇਅਰ ਕਰਨ 'ਚ ਬੈਨੀਫਿਟ ਹੁੰਦਾ ਹੈਗਾ ਆ, ਪਰ ਡਾਇਰੈਕਟ ਰੈਵਨਿਊ ਬੈਨੀਫਿਟ ਐਂਡ ਇਨਡਾਇਰੈਕਟ ਬੈਨੀਫਿਟ ਜੋ ਉਹ ਤੁਹਾਡੇ ਬਿਹੇਵੀਅਰਸ ਤੋਂ, ਡਾਟਾ ਕਲੈਕਸ਼ਨ ਤੋਂ ਗੈਦਰ ਕਰ ਰਹੀ ਹੈਗੀ ਆ ਇਹਨਾਂ platforms ਦੇ ਉੱਤੇ, that's a big indirect benefit to these platforms. So we have to make sure that they're not getting away with keeping all of it to themselves. These companies are very rich. ਤੇ ਉਹਨਾਂ ਦਾ ਕੋਈ ਖਾਸ ਵੱਡਾ ਨੁਕਸਾਨ ਨਹੀਂ ਹੋਣ ਲੱਗਿਆ. $5 billion almost Facebook and Google I think makes off the Canadian market, and we believe that after making that type of revenue that the news agencies are owed a share. And ਭਾਵੇਂ ਆਪ ਸਮਝੌਤਾ ਕਰ ਲੈਣ ਜਾਂ CRTC ਹੁਣ ਇਸ ਟਾਈਮ ਜਿਹੜਾ ਅਗਲੇ
4 to 6 months ਦੇ ਵਿੱਚ ਉਹਨਾਂ ਨੇ ਰੈਗੂਲੇਟਰੀ ਫਰੇਮਵਰਕ ਬਣਾਉਣਾ ਹੈਗਾ ਆ ਜਿਹੜਾ ਇਸ ਪ੍ਰੋਸੈਸ ਨੂੰ ਇਸ ਲੈਜਿਸਲੇਸ਼ਨ ਨੂੰ ਇਹਦਾ ਪਰਪਸ ਨੂੰ ਉਹ create, or the purpose, I guess, what should I say, that can achieve its purpose, right? That can achieve the purpose of the legislation. And in that, platforms and news agencies sare involved consultations de vich honge. So, they're going to be a part of figuring out oh kis tarah aapda revenue share kar sakde hai news de naal. ਤੇ ਇਹ ਥਿਓਰੈਟੀਕਲੀ ਤੇ ਗੱਲ ਬੜੀ ਸਹੀ ਲੱਗਦੀ ਹੈ, ਪਰ ਇਹਦੇ 'ਚ ਕਈ ਪ੍ਰੈਕਟੀਕਲ ਪ੍ਰੋਬਲਮਸ ਦੇਖਣ 'ਚ ਆ ਰਹੀਆਂ ਜੋ ਮੈਨੂੰ ਆਪ ਨੂੰ ਵੀ ਮਹਿਸੂਸ ਹੁੰਦਾ ਕਿ ਜਿਵੇਂ ਆਸਟ੍ਰੇਲੀਆ ਦਾ ਵੀ ਐਕਸਪੈਰੀਮੈਂਟ ਹੈ। ਉੱਥੇ ਗੂਗਲ ਨੇ ਤੇ ਇਹਨਾਂ ਨੇ ਜਿਹੜੀਆਂ ਵੱਡੀਆਂ ਆਰਗੇਨਾਈਜੇਸ਼ਨ ਨਾਲ ਤਾਂ ਸਮਝੌਤੇ ਕਰ ਲਏ, ਪਰ ਜਿਹੜੀਆਂ ਛੋਟੀਆਂ ਆਰਗੇਨਾਈਜੇਸ਼ਨ ਉਹ ਘਾਟੇ 'ਚ ਰਹਿ ਗਈਆਂ। ਸੋ ਬੇਸਿਕਲੀ ਕੀ ਹੋਇਆ, ਕੈਨੇਡਾ 'ਚ ਵੀ ਜੋ ਮੰਨਿਆ ਕਰਨਗੇ ਤੇ ਵੱਡੀਆਂ ਆਰਗੇਨਾਈਜੇਸ਼ਨ ਨਾਲ ਕੰਟਰੈਕਟ ਕਰ ਲੈਣਗੇ, ਛੋਟੀਆਂ ਆਰਗੇਨਾਈਜੇਸ਼ਨ ਉਹ ਤੋਂ ਬਾਹਰ ਹੋ ਜਾਣਗੀਆਂ। ਸੋ ਇੱਕ ਕਿਸਮ ਦਾ ਇਹ ਲਿਹਾਜ਼ ਨਾਲ ਇਨਡਾਇਰੈਕਟਲੀ ਇਹ ਜਿਹੜਾ ਅਰੇਂਜਮੈਂਟ ਹੈ ਇਹ ਵੱਡੀਆਂ ਕਾਰਪੋਰੇਸ਼ਨ ਨੂੰ ਫਾਇਦਾ ਕਰੇਗਾ। ਜਿਵੇਂ ਕੁਛ ਲੋਕਾਂ ਨੇ ਐਸਟੀਮੇਟ ਲਾਇਆ ਵੀ CBC ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਏਗਾ ਇਹ 'ਚ। No, that's not true. Kyunki jehdi CRTC ਹੈਗੀ ਆ ਜਿਹੜੀ independent arm's length body ਜੋ ਜਿਹਨੂੰ ਇਹ ਟਾਸਕ ਦਿੱਤਾ ਗਿਆ ਹੈਗਾ ਆ ਉਹਦੇ ਥੱਲੇ ਜਿਹੜੀ criteria ਹੈਗੀ ਆ ਨਿਊਜ਼ ਏਜੰਸੀਜ਼ ਦੀ ਉਹ ਹੈਗੀ ਆ ਵੀ ਜਿੰਨੇ ਵੀ ਆਪਣੇ ਨਿਊਜ਼ ਏਜੰਸੀਜ਼ ਇਸ ਕੰਟਰੀ ਦੇ ਵਿੱਚ ਹੈਗੇ ਨੇ they would all benefit and they all get caught under the framework. So ਜੇ ਤੁਹਾਡੇ ਕੋਲ 2 ਜਰਨਲਿਸਟ ਹੈਗੇ ਨੇ ਸਟਾਫ ਤੇ that's one of the definitions of having an independent ਤੇ ਤੁਸੀਂ general news share ਕਰਦੇ ਹੈਗੇ ਹੋ ਆਪਦੇ broadcasting ਦੇ through whether it's written or radio or whatever it is, TV, then you would be captured under this regulation. ਪਰ ਇਹ ਕੋਈ ਉਹਨਾਂ ਲਈ ਕੋਈ ਮੈਂਡੇਟਰੀ ਹੋਏਗਾ ਕਿ ਉਹਨਾਂ ਨੂੰ ਹਰ ਕਿਸੇ ਨਾਲ ਕਰਨਾ ਪਊਗਾ? ਕਿਉਂਕਿ ਇਹ ਤਾਂ ਫੇਸਬੁੱਕ ਦੀ ਜਾਂ ਕਿਸੇ ਵੀ ਉਹਨਾਂ ਦੀ ਮਰਜ਼ੀ ਹੈ, ਕਿਹਦੇ ਨਾਲ ਮਰਜ਼ੀ ਕਰਨ। So if your content, ਜਿਵੇਂ Red FM ਦੀ ਐਗਜ਼ਾਮਪਲ ਲਾ ਦਿੰਦੇ ਹੈਗੇ ਆ, ਜੇ Red FM ਦਾ ਕੰਟੈਂਟ ਫੇਸਬੁੱਕ ਤੇ ਜਾਂ ਗੂਗਲ ਤੇ ਸ਼ੇਅਰ ਕੀਤਾ ਜਾਂਦਾ ਹੈਗਾ ਆ, ਭਾਵੇਂ ਯੂਜ਼ਰ ਸ਼ੇਅਰ ਕਰ ਰਿਹਾ ਹੈਗਾ, then the company has to pay. ਫੇਸਬੁੱਕ ਨੂੰ ਪੇ ਕਰਨਾ ਪਏਗਾ। Yes. ਤੇ ਜਿਵੇਂ ਜਿਸ ਤਰ੍ਹਾਂ ਉਹਨਾਂ ਨੇ ਬਲੌਕ ਕਰ ਦਿੱਤਾ, ਉਹਨਾਂ ਨੇ ਤੇ ਮਤਲਬ ਆਲਰੇਡੀ ਇਹ ਡਿਸੀਜਨ ਲੈ ਲਿਆ ਦੋਵਾਂ ਨੇ, ਕਿਉਂਕਿ ਉਹ ਇਹਦੇ ਨਾਲ ਅਗਰੀ ਨਹੀਂ ਕਰਦੇ ਪ੍ਰਿੰਸੀਪਲੀ। Yeah. ਦੈਨ ਉਹ ਤਾਂ ਫਿਰ ਸਾਰੀ ਬੈਨ ਹੋ, ਇੱਕ ਕਿਸਮ ਦਾ ਉਹ ਬੰਦ ਹੀ ਕਰ ਦੇਣਗੇ। Yeah. Well, we do feel that that's a threat. They have a lot to make in Canada, and so ਜੇ ਇਹ legislation ਦੇ ਨਾਲ ਨਹੀਂ comply ਕਰਦੇ ਹੈਗੇ, ਨਹੀਂ cooperate ਕਰਦੇ ਹੈਗੇ, ਤਾਂ ਉਹਨਾਂ ਦਾ ਵੀ ਨੁਕਸਾਨ ਹੋਊਗਾ। So ਇਸ ਟਾਈਮ ਇਹ negotiations ਹੋ ਰਹੀਆਂ ਹੈਗੀਆਂ ਨੇ ਜਿਹੜੀਆਂ ਤੁਸੀਂ ਇੱਕ ਪਾਸੇ ਤੇ ਦੂਸਰੇ ਪਾਸੇ ਦੀਆਂ ਸੁਣ ਰਹੇ ਹੈਗੇ ਹੋ। and ਜਿਸ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ, ਚਲੋ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਨਾਲੋਂ ਜ਼ਿਆਦਾ profit ਉਹਨਾਂ ਨੂੰ Canadian market ਦੇ ਵਿੱਚ ਹੈਗਾ ਆ। We're almost 50% larger than the Australian market. And so we do feel that there is a benefit, and if it's not Google, they're going to be making space for other platforms to become popular in Canada and then maybe across the world, right? So calculations ਉਹਨਾਂ ਨੂੰ ਵੀ ਕਰਨੇ ਪੈਣੇ ਹੈਗੇ ਆ। I think ਦੋਨਾਂ ਤਰ੍ਹਾਂ ਨੂੰ ਹੀ ਕਰ ਰਹੇ ਹੈਗੇ ਆ ਇਸ ਟਾਈਮ ਤੇ। That's why ਇਹ legislation ਇੱਕ high level framework ਹੈਗਾ ਆ, ਉਸ ਦੇ ਵਿੱਚ ਹਜੇ ਹੋਰ ਬਹੁਤ negotiation ਕਰਨ ਨੂੰ space ਹੈਗੀ ਆ। and so ਜੋ CRTC ਨੂੰ mandate ਦਿੱਤਾ ਗਿਆ ਹੈਗਾ ਹੁਣ, ਉਹਦੇ ਵਿੱਚ consultations ਹੋਣਗੀਆਂ, news ਦੀਆਂ ਵੀ ਹੋਣਗੀਆਂ, platforms ਦੀਆਂ ਵੀ ਹੋ ਸਕਦੀਆਂ ਨੇ, and they can come up with something that is satisfactory to both sides. ਇਹਦੇ ਬਾਰੇ ਰੂਬੀ ਜੀ ਕੁਝ ਹੋਰ ਵੀ ਜਿਵੇਂ ਕੰਸਰਨ ਨੇ, ਜਿਵੇਂ ਹੁਣ ਉਹਨਾਂ ਨੇ ਪੋਜੀਸ਼ਨ ਲੈ ਲਈ ਆ ਮੈਟਾ ਨੇ ਅਤੇ ਗੂਗਲ ਨੇ, ਤੇ ਇਹਦੇ ਨਾਲ ਫਿਲਹਾਲ ਵਾਸਤੇ ਤੇ ਜਿਹੜਾ ਉਹਨਾਂ ਨੇ ਆਲਰੇਡੀ ਆਪਣੇ, ਕਿਉਂਕਿ ਹੈ ਸਾਰਾ ਉਹਨਾਂ ਦੇ ਕੰਟਰੋਲ 'ਚ, ਉਹਨਾਂ ਨੇ ਐਲਗੋਰਿਦਮ 'ਚ ਆਪਣੇ ਕੁਛ ਚੇਂਜ ਕਰ ਦਿੱਤੀ ਤੇ ਕੈਨੇਡਾ 'ਚ ਇੰਪੈਕਟ ਉਹਦਾ ਮਹਿਸੂਸ ਹੋਣਾ ਸ਼ੁਰੂ ਹੋ ਗਿਆ। ਤੇ ਕੁਛ ਲੋਕਾਂ ਦਾ ਜਿਹੜੇ ਕਮੈਂਟ ਅਸੀਂ ਐਨਾਲਿਸਿਸ ਪੜ੍ਹ ਰਹੇ ਸੀ, ਉਹਨਾਂ ਦਾ ਇਹ ਮੰਨਣਾ ਕਿ ਸ਼ਾਇਦ ਕਿਉਂਕਿ ਕੈਨੇਡਾ ਕੋਈ ਬਹੁਤ ਵੱਡੀ ਮਾਰਕੀਟ ਵੀ ਨਹੀਂ ਹੈ ਜੇ ਗਲੋਬਲੀ ਦੇਖੀਏ, ਤਾਂ ਉਹਦੇ 'ਚ ਜੇ ਉਹ ਕੈਨੇਡਾ 'ਚ ਝੁਕ ਜਾਂਦੇ ਨੇ ਤਾਂ ਉਹਨਾਂ ਲਈ ਸਾਰੀ ਦੁਨੀਆ 'ਚ ਮੁਸੀਬਤ ਖੜੀ ਹੋ ਜਾਏਗੀ। ਫਿਰ ਬਾਕੀ ਸਾਰੇ ਕੰਟਰੀਜ਼ ਨੇ ਕਹਿਣਾ ਕਿ ਇਸ ਤਰ੍ਹਾਂ ਦਾ ਸਾਡੇ ਵੀ ਕਰੋ। ਇਸ ਕਰਕੇ ਹੋ ਸਕਦਾ ਹੈ ਵੀ ਇਹ ਜਿਹੜੀ ਪਾਵਰ ਜਿਹੜਾ ਯੁੱਧ ਹੈ ਕੈਨੇਡਾ 'ਚ ਜਿਹੜਾ ਛੇੜ ਲਿਆ ਆਪਾਂ ਨੇ, ਕੈਨੇਡਾ ਕਿਉਂਕਿ ਓਡੀ ਵੱਡੀ ਮਾਰਕੀਟ ਨਹੀਂ ਹੈ, ਵੀ ਹੋ ਸਕਦਾ ਉਹ ਜਿਹੜੀਆਂ ਬਿਗ ਕਾਰਪੋਰੇਸ਼ਨ ਨੇ ਇਕੱਲਾ ਕੈਨੇਡਾ ਕਰਕੇ ਆਪਣੀ ਪੂਰੀ ਗਲੋਬਲ ਮਾਰਕੀਟ ਨੂੰ ਖਤਰੇ 'ਚ ਨਾ ਪਾਉਣ। ਦੇਖੋ, ਆਪਾਂ ਨੂੰ ਡਰਨਾ ਨਹੀਂ ਚਾਹੀਦਾ ਹੈਗਾ, ਕੋਈ ਖਤਰਾ ਨਹੀਂ ਹੈਗਾ ਇਹ ਵੱਡੀਆਂ multi-billion dollar ਕੰਪਨੀਜ਼ ਨੂੰ। ਇਸ ਟਾਈਮ ਤੇ ਜੋ ਐਡਵਰਟਾਈਜ਼ਿੰਗ ਦਾ ਰੈਵਨਿਊ ਮਿਲਦਾ ਹੈਗਾ 80%
ਡਾਇਰੈਕਟਲੀ ਉਹਨਾਂ ਨੂੰ ਜਾਂਦਾ ਹੈਗਾ ਜੇ ਉਹ 'ਚ ਕੁਛ % ਦੇ ਵੀ ਦੇਣਗੀਆਂ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਜਾਊਗਾ ਸੋ ਦੇ ਆਰ extremely profitable companies extremely profitable and I think we need to remember that that you know if they share even a fraction of that the companies will not shut down ਉਹਨਾਂ ਦਾ ਕੋਈ ਬਹੁਤ ਵੱਡਾ ਜ਼ਿਆਦਾ ਨੁਕਸਾਨ ਨਹੀਂ globally ਵੀ ਹੋ ਜਾਊਗਾ and so they should be paying for content that is on their platform, right? ਉਹਦੇ ਨਾਲ ਉਹਨਾਂ ਨੂੰ ਟ੍ਰੈਫਿਕ ਉਹਨਾਂ ਦਾ ਵੀ ਵੱਧਦਾ ਹੈਗਾ ਆ ਉਹਨਾਂ ਨੂੰ ਵੀ ਰੈਵਨਿਊ ਵੱਧਦਾ ਹੈਗਾ ਆ ਸੋ ਠੀਕ ਹੈ ਜੇ ਤੁਹਾਨੂੰ ਲੱਗਦਾ ਹੈਗਾ ਵੀ ਤੁਹਾਡਾ ਟ੍ਰੈਫਿਕ ਘਟ ਗਿਆ ਹੈਗਾ ਉਹਨਾਂ ਦੇ ਪਲੇਟਫਾਰਮਸ ਤੇ ਉਹਨਾਂ ਲਈ ਵੀ ਟ੍ਰੈਫਿਕ ਘਟ ਗਿਆ ਹੈਗਾ ਆ ਰਾਈਟ I know we're playing you know I think we can work this out. I guess that's what I want to say at the end of the day that ਜੋ negotiations ਦਿੱਤੀ ਜਾਂਦੀ ਹੈ ਕਿ ਵੀ ਜਿਵੇਂ ਫੋਰ ਐਗਜ਼ਾਮਪਲ ਕੋਈ ਵੀ ਵੱਡਾ ਨੈਸ਼ਨਲ ਨਿਊਜ਼ਪੇਪਰ ਹੈ ਉਹਦੀ ਜੇ ਕੋਈ ਖਬਰ ਸੋਸ਼ਲ ਮੀਡੀਆ ਤੇ ਸ਼ੇਅਰ ਹੋ ਰਹੀ ਹੈ ਤੇ ਅਲਟੀਮੇਟਲੀ ਉਹ ਲਿੰਕ ਲੈ ਕੇ ਤਾਂ ਉਹਨਾਂ ਦੀ ਸਾਈਟ ਤੇ ਹੀ ਜਾ ਰਿਹਾ ਨਾ ਉਹਨਾਂ ਨੂੰ ਸੋ ਉਹਨਾਂ ਨੂੰ ਫਾਇਦਾ ਹੋ ਰਿਹਾ ਇਹਦਾ ਸੋ ਇਹ ਕਹਿਣਾ ਕਿ ਕੱਲਾ ਸਿਰਫ ਇਹਨਾਂ ਪਲੇਟਫਾਰਮ ਨੂੰ ਫਾਇਦਾ ਹੋ ਰਿਹਾ ਇਹ ਵੀ ਸ਼ਾਇਦ ਸਹੀ ਆਰਗੂਮੈਂਟ ਨਹੀਂ ਕਿ ਆਰਗੂਮੈਂਟ ਵੀ ਦਿੱਤੀ ਜਾਂਦੀ ਹੈ Yeah, no, of course, there's a benefit to news. मैं deny नहीं करती हैगी भी इस time news agencies, you know, they're worried and वो feel कर रही हैं हैगियां ने. But I think this is, you know, important step because the landscape is changing. So, you know, ਪਿਛਲੇ 10 ਸਾਲਾਂ ਦੇ ਵਿੱਚ ਬਹੁਤ ਚੇਂਜਸ ਆਈਆਂ ਹੈਗੀਆਂ ਨੇ ਐਂਡ ਜੋ ਆਪਣੀ ਲੈਜਿਸਲੇਸ਼ਨ ਰੈਗੂਲੇਟਰੀ ਲੈਂਡਸਕੇਪ ਹੈਗੀ ਹੈ ਕੈਨੇਡਾ ਦੀ ਇਟ ਹੈਜ਼ ਟੂ ਕੀਪ ਅਪ ਵਿਥ ਇਟ ਸੋ ਦੇਰਸ ਲੋਟਸ ਆਫ ਥਿੰਗਸ ਲਾਈਕ ਈਵਨ C11 ਜੋ ਪਹਿਲਾਂ ਪਾਸ ਕੀਤਾ ਗਿਆ ਹੈਗਾ ਆ C11 ਦੇ ਵਿੱਚ ਵੀ ਯੂ ਨੋ ਵੀ ਵਰ ਆਸਕਿੰਗ that ਆਪਣੇ ਕੈਨੇਡੀਅਨ ਆਰਟਿਸਟ ਜਿਸ ਤਰ੍ਹਾਂ ਆਪਣੇ ਜਿੰਨੇ ਵੀ ਬ੍ਰੌਡਕਾਸਟਰਸ ਪਹਿਲਾਂ ਰੇਡੀਓ ਜਿਹੜੇ ਆਪਣੇ ਯੂ ਨੋ old streams just you know TV television radio all of those types of streams they did share in their profits with Canadian artists and jo streaming sites ne oh nahi share kar rahe si so why are we allowing bi jehdiyan eh dambiyan tech giant companies hegiyan ne bi ਉਹਨਾਂ ਨੂੰ ਨਹੀਂ ਆਪਦਾ ਹਿੱਸਾ ਦੇਣਾ ਪਊਗਾ ਪਰ ਜੋ ਪਿਛਲੇ ਪੁਰਾਣੇ ਰੈਗੂਲੇਸ਼ਨਸ ਚੱਲਦੇ ਆਏ ਨੇ ਉਸ ਦੇ ਮੁਤਾਬਕ ਹਰ ਇੱਕ ਨੂੰ ਆਪਦਾ ਪਾਰਟ ਪੇ ਕਰਨਾ ਪੈਂਦਾ ਸੀ ਇਸ ਤਰ੍ਹਾਂ ਹੀ ਆਪਾਂ ਉਬਰ ਦੇ ਨਾਲ ਦੇਖਿਆ ਹੈਗਾ ਆ ਪਹਿਲਾਂ ਰਾਈਟ ਸੋ ਵੀ ਹੈਵ ਟੂ ਮੇਕ ਸ਼ੋਰ ਦੈਟ ਆਪਣੇ ਜਿਹੜੀਆਂ ਰੈਗੂਲੇਸ਼ਨਸ ਹੈਗੀਆਂ ਨੇ ਉਹ ਨਵੇਂ ਇਸ ਲੈਂਡਸਕੇਪ ਦੇ ਨਾਲ ਅਪ ਟੂ ਡੇਟ ਰਹਿਣ ਐਂਡ ਆਈ ਥਿੰਕ ਇਹਦੇ ਵਿੱਚ ਦੋਨਾਂ ਪੱਖਾਂ ਦਾ ਫਾਇਦਾ ਹੋਊਗਾ ਵੀ ਜਸਟ ਨੀਡ ਟੂ ਮੇਕ ਸ਼ੋਰ ਦੈਟ ਵੀ ਗੈਟ ਟੂ ਅ ਪਲੇਸ ਜਿੱਥੇ ਯੂ ਨੋ ਦੋਨੇ ਹੀ ਸਾਈਡਸ ਕੰਫਰਟੇਬਲ ਫੀਲ ਕਰਨ ਐਂਡ ਉਹ ਪ੍ਰੋਸੈਸ ਹੁਣ ਸ਼ੁਰੂ ਹੋਣ ਵਾਲਾ ਹੈਗਾ ਆ ਰਾਈਟ ਸੋ ਇਹ ਜਿਹੜਾ ਲੈਜਿਸਲੇਸ਼ਨ ਹੈਗਾ ਆ ਦੈਟ ਹੈਜ਼ ਜਸਟ ਸਟਾਰਟਡ ਦ ਕਨਵਰਸੇਸ਼ਨ ਵੀ ਹੁਣ CRTC and government ਦੇ ਨਾਲ ਗੱਲਬਾਤ ਹੋਊਗੀ to figure out ਵੀ ਇਹ ਜਿਹੜਾ ਸ਼ੇਅਰ ਹੈਗਾ ਫੇਅਰ ਸ਼ੇਅਰ ਕਿਸ ਤਰ੍ਹਾਂ ਕੰਟਰੀਬਿਊਟ ਕੀਤਾ ਜਾ ਸਕਦਾ ਆ ਇੱਕ ਜਿਹੜਾ ਕੁਝ ਐਨਾਲਿਸਿਸ ਆ ਰਿਹਾ ਜਿਵੇਂ ਆਸਟ੍ਰੇਲੀਆ ਨਾਲ ਕੰਪੇਅਰ ਕੀਤਾ ਜਾਂਦਾ ਆਸਟ੍ਰੇਲੀਆ ਨੇ ਕੋਡ ਇੰਟਰੋਡਿਊਸ ਕੀਤਾ ਸੀ ਪਰ ਉਹਨੂੰ ਫਿਰ ਕਰਨਾ ਨਹੀਂ ਪਿਆ ਕਿਉਂਕਿ ਉਸ ਤੋਂ ਪਹਿਲਾਂ ਇਹਨਾਂ ਨੇ ਸਮਝੌਤੇ ਹੋ ਗਏ ਕੰਪਨੀਜ਼ ਨਾਲ ਅਤੇ ਕੈਨੇਡਾ ਦੀ ਸਿਚੁਏਸ਼ਨ ਡਿਫਰੈਂਟ ਇਸ ਪੱਖੋਂ ਆ ਕਿ ਇੱਥੇ ਗਵਰਨਮੈਂਟ ਨਾਲ ਨਹੀਂ ਕੁਛ ਹੋਣਾ CRTC ਨੇ ਇਹਨੂੰ ਸਾਰਾ ਕਰਨਾ ਅਤੇ CRTC ਬੜੀ ਇੱਕ ਬਿਊਰੋਕ੍ਰੈਟਿਕ ਸੰਸਥਾ ਜਿੱਥੇ ਚੀਜ਼ਾਂ ਕੀੜੀ ਦੀ ਚਾਲ ਨਾਲ ਮੂਵ ਕਰਨੀਆਂ ਨੇ ਹੋ ਸਕਦਾ ਵੀ ਇਹ ਟੋਟਲੀ ਡਿਫਰੈਂਟ ਐਕਸਪੀਰੀਅੰਸ ਹੋ ਜੇ ਦੇਖੋ ਇਹ CRTC ਦੇ ਹੱਥਾਂ ਦੇ ਵਿੱਚ ਤਾਂ ਦਿੱਤਾ ਗਿਆ ਹੈਗਾ ਆ ਬਿਕਾਜ਼ ਵੀ ਡੋਂਟ ਵਾਂਟ ਟੂ ਬੀ ਅਕਿਊਜ਼ਡ ਆਫ choosing you know ਕੋਈ ਵੀ ਮਿਨਿਸਟਰ ਕੋਈ ਵੀ ਗਵਰਨਮੈਂਟ ਨਹੀਂ ਚਾਹੁੰਦੀ ਹੈਗੀ ਵੀ ਉਹਨਾਂ ਦੇ ਹੱਥਾਂ 'ਚ ਡਿਸੀਜਨ ਹੋਵੇ ਵੀ ਕਿਹਨੂੰ ਉਹ ਚੂਜ਼ ਕਰਦੇ ਹੈਗੇ ਐਜ਼ ਮੀਡੀਆ ਕਿਹਨੂੰ ਉਹ ਕਹਿੰਦੇ ਹੈਗੇ ਆ ਵੀ ਤੁਸੀਂ ਮੀਡੀਆ ਸੋਰਸ ਵੈਲਿਡ ਮੀਡੀਆ ਸੋਰਸ ਨਹੀਂ ਹੈਗੇ ਰਾਈਟ ਸੋ ਗਵਰਨਮੈਂਟ I think the most transparent the most you know corruption free way of doing things the almost honest way is be government ਇੱਕ ਫਰੇਮਵਰਕ ਬਣਾਉਂਦੀ ਹੈਗੀ ਆ ਕ੍ਰਾਈਟੇਰੀਆ ਸੈੱਟ ਕਰਦੀ ਹੈਗੀ ਆ ਇੰਡੀਪੈਂਡੈਂਟ ਲੋਕਾਂ ਨੂੰ ਉਸ ਦਾ ਚਾਰਜ ਦਿੰਦੀ ਹੈਗੀ ਆ ਸੋ ਦੈਟ ਉਹਦੇ ਵਿੱਚ ਉਹਨਾਂ ਦਾ ਯੂ ਨੋ ਗਵਰਨਮੈਂਟ ਦਾ ਕੋਈ ਆਪਦਾ ਫਾਇਦਾ ਨਾ ਹੋ ਸਕੇ ਐਂਡ ਦੈਟ ਇਜ਼ ਰੀਲੀ ਇੰਪੋਰਟੈਂਟ ਸੋ ਆਈ ਥਿੰਕ ਵੀ ਆਪਣਾ ਲੈਜਿਸਲੇਸ਼ਨ ਜੋ ਹੈਗਾ ਆ ਆਸਟ੍ਰੇਲੀਆ ਦੇ ਮਾਡਲ ਨਾਲੋਂ ਇੰਪਰੂਵ ਕੀਤਾ ਗਿਆ ਹੈਗਾ ਆ ਐਂਡ ਯੂ ਨੋ all countries are looking to do this. ਮੈਂ break ਦੇ ਵਿੱਚ ਵੀ ਤੁਹਾਨੂੰ ਕਹਿ ਰਹੀ ਸੀ ਵੀ the US is very serious about this as well ਤੇ ਉਹਨਾਂ ਵੀ cross party support ਹੈਗੀ ਆ you know Republicans and Democrats support this ਇਸ ਪਾਰਲੀਮੈਂਟ ਦੇ ਵਿੱਚ ਵੀ you know senators ਨੇ ਇਸ ਬਿੱਲ ਨੂੰ ਪਾਸ ਕੀਤਾ ਉਹਨਾਂ ਦੇ 12 ਕੁਛ ਅਮੈਂਡਮੈਂਟ ਸੀਗੇ ਉਹਨਾਂ ਦੇ ਵਿੱਚੋਂ 10 ਅਸੀਂ ਅਪਰੂਵ ਕੀਤੇ ਹੈਗੇ ਨੇ ਹਾਊਸ ਆਫ ਕਾਮਨਸ ਦੇ ਵਿੱਚ ਐਂਡ 3 ਵੱਡੀਆਂ ਪਾਰਟੀਜ਼ ਨੇ
ਇਸ ਦੇ ਹੱਕ ਦੇ ਵਿੱਚ ਵੋਟ ਪਾਈ ਹੈਗੀ ਆ ਐਂਡ ਦੇ ਵਿੱਚ ਜੋ ਵੀ ਰੀਜ਼ਨਸ ਹੋ ਸਕਦੇ ਹੈਗੇ ਕੰਜ਼ਰਵੇਟਿਵ ਪਾਰਟੀ ਨੇ ਨਹੀਂ ਪਾਈਆਂ ਹੈਗੀਆਂ ਉਹਨਾਂ ਨੇ ਵੀ ਆਪਣੇ ਪਲੇਟਫਾਰਮ ਦੇ ਵਿੱਚ ਇਹੀ ਵਾਅਦਾ ਕੀਤਾ ਸੀ ਵੀ ਇਸ ਤਰ੍ਹਾਂ ਦਾ ਲੈਜਿਸਲੇਸ਼ਨ ਲੈ ਕੇ ਆਉਣਗੇ ਸੋ ਆਈ ਵੁੱਡ ਸੇ ਆਲਮੋਸਟ ਦੈਟ ਮੋਸਟ parties are in favor of this. Koi chote mote disagreements ho sakde hai, but they support this. And most countries, most Western countries are in support of this as well. So, us paase nu eh gal ja rahi hai that it's not koi vadda nuksan nahi hai, koi vaddi gal nahi hai bi je ਉਹ ਆਪਦਾ ਹਿੱਸਾ share ਕਰਨ. ਤੇ ਹੋਰ ਕੋਈ ਕਿਉਂਕਿ ਇੱਕ ਆਰਗੂਮੈਂਟ ਮੈਂ ਕਿਤੇ ਪੜ੍ਹ ਰਿਹਾ ਸੀ ਕਿ ਅਸਲ ਦੇ ਵਿੱਚ ਇਹਦੀ ਬਜਾਏ ਜਿਹੜਾ ਲੋਕਲ ਜਰਨਲਿਜ਼ਮ ਹੈ ਉਹਨੂੰ ਸਪੋਰਟ ਕਰਨ ਲਈ ਹੋਰ ਵੀ ਜਿਹੜੇ ਹੈਗੀਆਂ ਨੇ ਸਟ੍ਰੈਟਜੀਜ਼ ਹੋ ਸਕਦੀਆਂ ਸੀ ਕਿਉਂਕਿ ਇਕੱਲਾ ਇਸੇ 'ਤੇ ਨਹੀਂ ਫੋਕਸ ਕਰਨਾ ਚਾਹੀਦਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ ਕੁਛ ਵੀ ਐਡ ਕਰਨਾ ਚਾਹੋ Yeah, so ਇਹ ਇੱਕ ਕੱਲਾ ਕਦਮ ਨਹੀਂ ਹੈਗਾ ਜਿਹੜਾ ਅਸੀਂ ਚੱਕਿਆ ਹੈਗਾ ਹੈ this is not the only step we've taken local journalism initiative ਵੀ ਹੈਗਾ ਕਈ funds ਹੈਗੇ ਨੇ government ਦੇ Canadian periodical fund ਹੈਗਾ journalism labor tax credit ਹੈਗਾ ਆ and digital news subscription tax credit ਵੀ ਹੈਗਾ ਆ but these are taxpayer based right so ਕੱਲਾ ਟੈਕਸ ਪੇਅਰ ਨੂੰ ਪੇ ਕਰਨਾ ਚਾਹੀਦਾ ਹੈਗਾ ਨਿਊਜ਼ ਲਈ ਡੂ ਯੂ ਥਿੰਕ ਦੈਟ ਇਜ਼ ਫੇਅਰ ਕਿ ਜੋ ਪ੍ਰੋਫਿਟ ਬਣਾ ਰਹੇ ਹੈਗੇ ਨੇ ਇਸ ਨਿਊਜ਼ ਦੇ ਥਰੂ ਉਹਨਾਂ ਨੂੰ ਵੀ ਕੁਛ ਪੇ ਕਰਨਾ ਚਾਹੀਦਾ ਹੈਗਾ ਐਂਡ ਆਈ ਥਿੰਕ ਦੈਟ ਇਜ਼ ਦ ਡਿਸਕਸ਼ਨ ਵੀ're having ਸੋ ਉਹ ਪ੍ਰੋਗਰਾਮਸ ਵੀ ਸਟਾਪ ਨਹੀਂ ਹੋਣਗੇ ਦਿਸ ਇਜ਼ ਇਨ ਐਡੀਸ਼ਨ ਟੂ ਦੋਜ਼ ਪ੍ਰੋਗਰਾਮਸ ਪਰ ਉਸ ਪੱਖੋਂ ਵੀ ਮੈਂ ਕਹੂੰਗੀ ਵੀ ਬਹੁਤ ਨਿਊਜ਼ ਏਜੰਸੀਜ਼ ਹੈਗੀਆਂ ਨੇ ਜੋ ਟੈਕਸ ਪੇਅਰ ਫੰਡਡ ਉਹ ਹੈਲਪ ਗਵਰਨਮੈਂਟ ਸਪੋਰਟ ਨਹੀਂ ਲੈਣਾ ਚਾਹੁੰਦੇ ਹੈਗੇ ਲੋਟਸ ਆਫ ਨਿਊਜ਼ ਕੰਪਨੀਜ਼ ਡੋਂਟ ਵਾਂਟ ਗਵਰਨਮੈਂਟ ਸਪੋਰਟ ਬਿਕਾਜ਼ ਉਹਨਾਂ ਦੇ ਇੱਕ ਬਾਇਸ ਬਣ ਜਾਂਦਾ ਹੈਗਾ ਆ ਨਿਊਜ਼ ਉਹਨਾਂ ਨੂੰ ਫੀਲ ਹੁੰਦਾ ਐਟਲੀਸਟ ਵੀ ਸ਼ਾਇਦ ਪਰਸੈਪਸ਼ਨ ਇਹ ਬਾਰ ਬਣ ਸਕਦੀ ਹੈਗੀ ਆ ਵੀ ਅਸੀਂ ਇੱਕ ਬਾਇਸਡ ਨਿਊਜ਼ ਸੋਰਸ ਹੈਗੇ ਆ ਸੋ ਵੀਵ ਬੀਨ ਹੀਅਰਿੰਗ ਦੈਟ ਆਰਗੂਮੈਂਟ ਫॉर ਅ ਲੌਂਗ ਟਾਈਮ ਐਜ਼ ਵੈਲ ਆਈ ਵੁੱਡ ਆਰਗੂ ਅਗੇਂਸਟ ਦੈਟ ਵੀ ਯੂ ਨੋ ਵਨਸ ਅਗੇਨ ਜਿਹੜੇ ਇਹ ਫੰਡਸ ਕ੍ਰੀਏਟ ਕੀਤੇ ਗਏ ਹੈਗੇ ਆ ਗਵਰਨਮੈਂਟ ਵੱਲੋਂ ਜਿਹੜੇ ਮਿਨਿਸਟਰ ਜਾਂ ਯੂ ਨੋ ਪ੍ਰਾਈਮ ਮਿਨਿਸਟਰ ਆ ਉਹ ਪਿਕ ਨਹੀਂ ਕਰਦਾ ਹੈਗਾ ਵੀ ਕਿਸ ਏਜੰਸੀ ਨੂੰ ਕਿਹੜਾ ਫੰਡ ਜਾਊਗਾ ਉਹ ਵੀ ਬਿਊਰੋਕਰੈਟਸ ਦੇ ਥਰੂ ਹੁੰਦਾ ਆ ਸੋ ਦੈਟ ਉਸ ਦੇ ਵਿੱਚ ਯੂ ਨੋ ਬਾਇਸ ਨਾ ਹੋਵੇ ਉਸ ਦੇ ਵਿੱਚ ਕਰਪਸ਼ਨ ਨਾ ਹੋਵੇ ਉਸ ਤਰ੍ਹਾਂ ਹੀ ਯੂ ਨੋ ਇਹ ਵੀ ਬਣਾਇਆ ਗਿਆ ਹੈਗਾ ਆ ਇਹ ਲੈਜਿਸਲੇਸ਼ਨ ਨੂੰ ਫਾਰਮ ਕੀਤਾ ਗਿਆ ਹੈਗਾ ਐਂਡ ਉਸ ਦੇ ਜਿਹੜਾ ਰੈਗੂਲੇਟਰੀ ਪ੍ਰੋਸੈਸ ਹੈਗਾ ਆ ਉਹ CRTC ਨੂੰ ਸੰਪਿਆ ਗਿਆ ਹੈਗਾ ਐਂਡ ਆਈ ਥਿੰਕ we'll get somewhere this is a good step for news and it's a good step for Canadians ਕਲੈਰਿਟੀ ਨਹੀਂ ਹੋ ਰਹੀ ਕਿ ਇਹਨੂੰ ਇੰਪਲੀਮੈਂਟੇਸ਼ਨ ਨੂੰ ਲੈ ਕੇ ਮੰਨ ਲਿਆ ਕਿ ਇਹ ਤਾਂ ਚਲੋ ਉਹਨਾਂ ਨੇ ਫੈਸਲਾ ਲੈ ਲਿਆ ਕਿ ਉਹਨਾਂ ਨੇ ਆਲਰੇਡੀ ਕੈਨੇਡੀਅਨ ਕੰਟੈਂਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਬਲੌਕ ਕਰਨਾ ਸ਼ੁਰੂ ਕਰ ਦਿੱਤਾ ਮੰਨ ਲਿਆ ਉਹਨਾਂ ਵੱਲੋਂ ਕੁਛ ਨਹੀਂ ਹੁੰਦਾ ਗਵਰਨਮੈਂਟ ਦਾ ਕੀ ਪਲਾਨ ਸੀ ਵੀ ਕਿਵੇਂ ਇੰਪਲੀਮੈਂਟ ਹੋਣਾ ਸੀ ਕਿ ਕੋਈ ਕੰਪਲੇਂਟ ਬੇਸਡ ਹੋਣਾ ਸੀ ਜਾਂ ਕਿ ਉਹਨਾਂ ਵਾਸਤੇ ਇਹ ਮੈਂਡੇਟੋਰੀ ਹੋ ਜਾਣਾ ਕਿਵੇਂ ਕੰਮ ਕਰਨਾ ਸੀ ਇਹਨੇ Yeah, so ਜੇ ਤੁਸੀਂ ਮੰਨ ਲੈਂਦੇ ਹੋ ਵੀ ਕੋਈ ਵੀ ਨਿਊਜ਼ ਏਜੰਸੀ ਯੂ ਨੋ ਆਪਦਾ ਕੰਟਰੈਕਟ ਨਹੀਂ ਕਰਦੀ ਹੈਗੀ ਨਿਊਜ਼ ਆਈ ਮੀਨ ਪਲੇਟਫਾਰਮ ਕੋਈ ਵੀ ਆਪਦਾ ਕੰਟਰੈਕਟ ਨਹੀਂ ਕਰਦੀ ਹੈਗੀ ਨਿਊਜ਼ ਏਜੰਸੀ ਦੇ ਨਾਲ which I would find it hard to believe ਕਿਉਂਕਿ ਨਹੀਂ you know there would be a monitoring system is what my you know ਇਹ ਜੋ ਰੈਗੂਲੇਸ਼ਨ ਹੈ ਹੁਣ ਬਣ ਰਹੀ ਹੈਗੀ ਆ ਸੋ ਆਈ ਵੁੱਡ ਲਾਈਕ ਟੂ ਕਲੈਰੀਫਾਈ ਦੈਟ ਸ਼ਮੀਲ ਜੋ ਵੀ ਮੈਂ ਹੁਣ ਕਹੂੰਗੀ ਇਹ ਮੈਂ ਸਿਰਫ ਆਪਦੇ ਆਈਡੀਆਜ਼ ਆਪਦੇ ਵੱਲੋਂ ਪਰਸਨਲੀ ਕਹਿ ਰਹੀ ਹੈਗੀ ਆ ਕਿਉਂਕਿ ਇਹ ਚੀਜ਼ ਆਲਰੇਡੀ ਫਾਰਮੂਲੇਟ ਨਹੀਂ ਕੀਤੀ ਗਈ ਉਹਨੂੰ ਬਣਾਇਆ ਜਾ ਰਿਹਾ ਹੈਗਾ ਵੀ ਇਹਨੂੰ ਕਿਸ ਤਰ੍ਹਾਂ ਮੋਨੀਟਰ ਕਿਸ ਤਰ੍ਹਾਂ ਰੈਗੂਲੇਟ ਕੀਤਾ ਜਾਊਗਾ ਫਾਈਨਸ ਦੀ ਲੈਜਿਸਲੇਸ਼ਨ ਦੇ ਵਿੱਚ ਡੈਫੀਨਿਟਲੀ ਸੈਕਸ਼ਨ ਹੈਗਾ ਵੀ ਯੂ ਨੋ ਪਲੇਟਫਾਰਮਸ ਨੂੰ ਫਾਈਨ ਕੀਤਾ ਜਾ ਸਕਦਾ ਹੈਗਾ ਆ ਸੋ ਦੈਟ ਇਜ਼ ਇਨ ਦੇਅਰ ਕੰਪਲੇਂਟਸ ਮੈਕੈਨਿਜ਼ਮ ਵੀ ਹੈਗੀ ਆ but how are we going to monitor it? I think that is more your question. Like, how do we know we're going to get to a complaint? And you know that is something that they're formulating right now. So we're going to see, you know, ਕਿੰਨਾ ਤੁਹਾਡਾ ਕੰਟੈਂਟ ਸ਼ੇਅਰ ਕੀਤਾ ਜਾਂਦਾ ਹੈਗਾ ਆ ਰਾਈਟ ਉਹਦਾ ਕਿੰਨਾ ਪ੍ਰੋਫਿਟ ਉਹਨਾਂ ਨੂੰ ਬਣਦਾ ਹੈਗਾ ਆ ਐਂਡ ਦੋਜ਼ ਆਰ ਦ ਥਿੰਗਸ ਵੀਡ ਹੈਵ ਟੂ ਲੁੱਕ ਇਨਟੂ ਟੂ ਸੀ ਵੀ ਯੂ ਨੋ what would the proper fair share be for Red FM or for CBC or for CTV or you know Toronto Star any of these big companies and you know and then they would have to you know perhaps let's just say ਕਿਉਂਕਿ ਮੈਂ ਸਿਰਫ ਆਈਡੀਆਜ਼ ਲਾ ਰਹੀ ਹੈਗੀ ਆ ਹਜੇ ਇਹ ਚੀਜ਼ ਨੂੰ ਕੰਸਲਟੇਸ਼ਨਸ ਦੇ ਵਿੱਚ ਡਿਸਾਈਡ ਕੀਤਾ ਜਾਊਗਾ ਰਾਈਟ ਵੀ ਕਿੰਨਾ ਪੇ ਕੀਤਾ ਜਾਊਗਾ would it be per share or would it be a percentage depending on ਕਿੰਨਾ content ਕੌਣ use ਕਰ ਰਿਹਾ ਹੈਗਾ ਆ those are things that are going to get decided but you know
end of the day what we want to see is that ਸਿਰਫ taxpayer ਨਾ pay ਕਰ ਰਿਹਾ ਹੋਵੇ ਨਿਊਜ਼ ਦੇ ਲਈ ਤੇ ਉਹ ਵੀ ਕੰਪਨੀ ਦੇ ਰਿਅਲਾਈਜ਼ ਕਰਨ ਕਿ ਇਸ ਤਰ੍ਹਾਂ ਉਹ ਮੋਨੋਪੋਲਾਈਜ਼ ਨਹੀਂ ਕਰ ਸਕਦੇ ਨਿਊਜ਼ ਮਾਰਕੀਟ ਨੂੰ ਬੇਸਿਕ ਗੱਲ ਇਹ ਹੈ ਕਿ ਇੱਕ ਫਰੇਮਵਰਕ ਕ੍ਰੀਏਟ ਕੀਤਾ ਅੱਗੇ ਦੀਆਂ ਡੀਟੇਲਸ ਹਲੇ ਅੱਗੇ details ਹਜੇ ਹੁਣ ਆਉਣਗੀਆਂ 4-6 ਮਹੀਨਿਆਂ ਦੇ ਵਿੱਚ we have a 6-month time frame for this so 6 months ਦੇ ਵਿੱਚ ਤੁਸੀਂ ਦੇਖੋਗੇ Google is working with the government is in talks with the government and ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈਗਾ already negotiations ਹੋ ਰਹੀਆਂ ਹੈਗੀਆਂ ਨੇ news companies ਦੇ ਨਾਲ ਵੀ right so ਪਲੈਟਫਾਰਮਸ ਨੂੰ ਐਗਜ਼ੈਂਪਟ ਕੀਤਾ ਜਾ ਸਕਦਾ ਆ ਕੁਝ ਨਿਊਜ਼ ਏਜੰਸੀਜ਼ ਲਈ ਜੇ ਉਹ ਆਲਰੇਡੀ ਉਹਨਾਂ ਨਾਲ ਕੋਈ ਸਮਝੌਤਾ ਕਰ ਲੈਣ ਇਸ ਲੈਜਿਸਲੇਸ਼ਨ ਦੇ ਵਿੱਚ ਵੀ ਉਹ ਸਪੇਸ ਹੈਗੀ ਆ that they can they can come up with their own agreements and ਜਿਹੜੀਆਂ ਛੋਟੀਆਂ ਏਜੰਸੀਜ਼ ਨੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਉਹ collective bargaining ਦੇ ਥਰੂ ਵੀ ਆਪਦੇ ਲਈ negotiate ਕਰ ਸਕਦੇ ਹੈਗੇ ਆ if they are not able to come up with their own satisfactory agreement, then CRTC, decide karega through the process that we're going through the framework that we're going to create, bi kinna pay karna payega. So that is what we're looking at in the coming days. Thank you.